स्वागत है किसान वीरो सिदक डेयरी फार्मिंग दे विच। किसान वीरो अज जिहड़ी वीडियो बना रहे हैं पिंड बरगाड़ी इनू तहसील जैतो पैंदी है ते जिला फरीदकोट कोटकपुरे तो बठिंडा रोड दे उत्ते बरगाड़ी कस्बा आउंदा है पिंड आउंदा है। जिहड़े घर चों वीडियो बना रहे हैं दोस्तों एक नहीं हफ्ते दीआं दो दो वीडियो भी इस वीर कोलों बनाईआं क्योंकि कट्टियां झोटियां बई व्यापार वास्ते लैके आउंदा है विक्री वास्ते लैके आउंदा है। बहुत सोहनिया झोटियां होंदिया जो वीडियो बनाई दी अज भी थोनू चार नाग दिखाऊंगा जिन्हां दे विचों तीन नाग जिहड़े ओह जैड ब्लैक है। तीन झोटियां पूछ तो लैके सिर तक मत्थे तक बिल्कुल कालियां ते इक झोटी दे जिहड़ी पूछ दे बिल्कुल एंड दे उत्ते अद्धा इंच पूछ वाइट होगी। सिंगां दी ये भी बहुत सोहनी है। सो साफ सुथरे सोहने पशु होंदे आ ते अज भी थोनू चार झोटियां दिखा दूं। रेट वीडियो च ही होगा थोनू जिहड़ा नाग चंगा लग्या आके खरीदियो तसली करना थोड़ा हक है वह तुम कर सकते हो आओ बई ना मिलते हैं। शुरुआत इस झोटी तो करते हैं दोस्तों थोड़ा पहला दिखाने हैं पहला नाग। सत श्री अकाल भाई। सत श्री अकाल जी। नाम दस दी भाई। नाम पुन्नू है जी। ठीक है पुन्नू भाई अंदाजा है महीने च किन्ने पशु कन्निया झोटियां आ जाए जेडिया वेचदा आ जाए भी पच्ची झोटियां एक महीने के वेच लेने। ठीक है अच्छा अज आप शुरुआत करते हैं पहले नंबर से जी कट्टी खड़ी है किन्नी उम्र है बई है जी 15 महीने रेट ऐसा रेट पच्चीस हजार चंगा ए नहीं गल भी कट्टियां कोई वीर वेचदा है शायद कई बार ऐदा लगता हुंदा भी समझां घट होणगा सेहत पक्ष तो भी साफ सुथरा सोहना पशु हुंदा है। पिठपुड़े की बनावट कट्टी दी तुसीं देख सकदे हो तुहानूं पसंद आऊ जैड ब्लैक है कोई वाल नहीं वाइट मत्था सिर देख सकते हो दोस्तों बहुत सोहनी कट्टी है। 25,000 इहदा रेट बाई ने रखिया ते महीने 15 इहदी उमर है। अगले साल दे विच चंगी सेवा करोगे तो दोस्तों गब्बण होने वाली है चंगी कीमत की तैयार होनी है क्योंकि जैड ब्लैक है चंगे सीमन की होगी। तुसीं थणा की बनतर देख सकते हो कला कला निखड़वा थण थोनू दिसूगा सिंगां की शेप जे देखदे हां तो बिल्कुल कुंडे दिसदे आ। ਇਹਦੂ ਬਾਅਦ ਚ ਦੂਜੀ ਝੋਟੀ ਬਾਰੇ ਪੁੱਛਦੇ ਆ ਜਾਣਕਾਰੀ ਬਾਈ ਤੋਂ ਪੁੰਨੂ ਇਹਦੀ ਕਿੰਨੀ ਉਮਰ ਹੋਊਗੀ 18 ਮਹੀਨਿਆਂ ਦੀ ਹੈ ਜੀ। ਖੀਰੀ ਹੈ ਦੰਦੋ ਹਾਂ ਹਾਂ ਖੀਰੀ ਹੈ। ਰੇਟ ਇਹਦਾ 34,000 ਹੈ ਖੋਲੀ ਇਹਨੂੰ 34,000 ਰੇਟ ਆ ਦੱਸੋ ਥਾਣ ਇਹਦੇ ਵੀ ਚਾਰ ਨਿਖੜਵੇਂ ਦਿਸਦੇ ਆ ਦੂਰੋਂ ਵੀ ਦਿਸ ਰਹੇ ਇੱਥੋਂ ਸਿੰਘ ਇਹਦਾ ਵੀ ਬਿਲਕੁਲ ਕੁੰਡਾ ਜਮਾਂ ਹੀ ਨਾਲ ਮੁੜਿਆ ਹੋਇਆ ਸਿੰਘ ਆ ਦੋਸਤੋ ਤੁਸੀਂ ਦੇਖੋਗੇ ਸਿਰ ਦੇ ਨਾਲ ਹੀ ਇਹਦਾ ਸਿੰਘ ਮੁੜ ਗਿਆ ਪਿੱਠਪੁੜਾ ਇਹਦਾ ਵੀ ਚੰਗਾ ਖੁੱਲਾ ਢਾਂਚਾ ਉੱਤੋਂ ਪੁਰਦੀ ਤੋਂ ਅੰਦਾਜ਼ਾ ਹੋਊਗਾ ਪਿਛਲੇ ਪੁੜੇ ਲਗਭਗ ਅਗਲਿਆਂ ਦੇ ਬਰਾਬਰ ਦੇ ਸੋਹਣੇ ਢਾਂਚੇ ਦੀ ਇਹ ਵੀ ਸੋਹਣੀ ਝੋਟੀ ਹੈ ਇਹਦਾ ਰੇਟ 34,000 ਬਾਈ ਨੇ ਕੀਤਾ ਦੱਸੋ ਪਿੱਠਪੁੜੇ ਦੀ ਬਣਾਵਟ ਸੁਨੱਖੀ ਕੁੰਡੇ ਸਿੰਘਾਂ ਦੀ ਹੈ ਪੂਛ 'ਚ ਚਾਰ ਕਮਾਲ ਜ਼ਰੂਰ ਵਾਈਟ ਦਿਸਦੇ ਆ ਬਾਕੀ ਸਾਰੀ ਕਾਲੀ ਹੈ। ਥਣਾਂ ਦੀ ਗੱਲ ਕਰਦੇ ਹਾਂ ਤਾਂ ਇਹਦੇ ਵੀ ਤੁਹਾਨੂੰ ਇੱਥੋਂ ਨਿਖੜਵੇਂ ਦਿਸਣਗੇ ਇਕੱਲਾ ਇਕੱਲਾ ਥਣ ਦਿਸਦਾ ਹੈ ਪੂਛ ਇਹਦੀ ਦਿਖਾਈ ਮੇਰੀ ਕੋਲ ਇਹ ਜੀ ਪੂਛ ਦੋਸਤੋ ਤੁਸੀਂ ਦੇਖ ਸਕਦੇ ਹੋ ਵੈਸੇ ਇਹ ਕਾਲੀ ਹੈ ਇਥੋਂ ਜਾ ਕੇ ਵਾਲ ਜਿਹੜੇ ਉਹ ਵਾਈਟ ਹੈਗੇ ਆ ਇਧਰੋਂ ਤੁਸੀਂ ਇੱਕ ਹੋਰ ਝੋਟੀ ਦੇਖ ਸਕਦੇ ਹੋ ਇਸ ਗਰੁੱਪ ਚੋਂ ਸਭ ਤੋਂ ਸੁਨੱਖੀ ਦਿਸਦੀ ਹੈ ਕਿੰਨੀ ਕੁ ਉਮਰ ਹੋਊਗੀ ਇਹ 20 ਮਹੀਨਿਆਂ ਦੀ ਹੈ ਜੀ ਖੀਰੀ ਹੈ ਤੁਹਾਨੂੰ ਹਾਂ ਹਾਂ ਖੀਰੀ ਹੈ ਜੀ ਇਹਦਾ ਰੇਟ ਇਹਦਾ 36,000 ਹੈ ਜੀ ਖੋਲੀ ਮੈਂ ਦੋਸਤੋ 36,000 ਰੇਟ ਹੈ ਜੈਡ ਬਲੈਕ ਹੈ ਸਾਰੇ ਗਰੁੱਪ ਚੋਂ ਇੱਕ ਨੰਬਰ ਤੋੜ ਕੇ ਤੁਹਾਨੂੰ ਦਿਖਾਉਣੇ ਆ 36,000 रेट है तो सिंगा की बनावट देख लो तुसी जमा ही गोल छोटा सिंग पिठपुड़ा इहदा भी बहुत चंगा है बहुत सोहनी झोटी दोस्तो ये नगीना एक मुरा नसल का तुसी देख रहे हो कंपीटिशन वाली झोटी है शेप देख सकते हो सिंगा की चेहरे की बनावट बहुत सोहनी है कद काठ भी चंगा एक नगीना ही है रेट इहदा 36,000 वीर ने किया बिल्कुल पिछले पुड़े जिहड़े अगले पुड़ियां दे बराबर दे है ਜਿਹੜੇ ਕਰਮ ਵਾਲੇ ਦੇ ਘਰੇ ਇਹਦਾ ਅਣਜਲ ਹੋਇਆ ਦੱਸੋ ਤਾਂ ਉਹਦੇ ਘਰੇ ਜਾਣੀ ਹੈ ਅਤੇ ਐਸੇ ਸਾਲ 'ਚ ਉਮੀਦ ਕਰ ਸਕਦੇ ਹਾਂ ਵੀ ਹੋਰ 10-15 ਦਿਨਾਂ 'ਚ ਚੰਗੀ ਸੇਵਾ ਨਾਲ ਇਹਨੂੰ ਗੱਭਣ ਹੋ ਜਾਣਾ ਚਾਹੀਦਾ ਥਣ ਦੋਸਤੋ ਚਾਰ ਇਹਦੇ ਇਸ ਤਰ੍ਹਾਂ ਦੇਖੋ ਠੀਕ ਹੈ ਇਹਦਾ ਰੇਟ 36,000 ਹੈ ਇਹਦੂ ਬਾਅਦ 'ਚ ਇੱਕ ਹੋਰ ਤੁਹਾਨੂੰ ਝੋਟੀ ਦਿਖਾਉਣਾ ਗੁਰਦਾਸ ਇਹਦੀ ਮਾੜਾ ਮੂੰਹ ਇੱਧਰ ਨੂੰ ਕਰੀ ਝੋਟੀ ਦਾ ਮੂੰਹ ਦੱਸੋ ਤੁਹਾਨੂੰ ਦਿਖਾ ਦਿੰਦਾ ਮੈਂ ਦੇਖ ਸਕਦੇ ਹੋ ਜਮਾਂ ਇੱਕੋ ਜਿਹਾ ਸਿੰਘ ਸੋਹਣਾ ਕੁੰਡਾ ਸਿੰਘ ਹੈ ਜਿਹੜੀ ਪੁੰਨੂ ਤਿੰਨ ਨੰਬਰ ਚਾਰ ਨੰਬਰ 'ਤੇ ਝੋਟੀ ਹੈ
ਇਹਦੀ ਉਮਰ ਕਿੰਨੀ ਕਰ 22 ਮਹੀਨੇ ਦੀ ਹੈ ਵੀ ਖੀਰੀ ਹੈ ਜੀ ਚਾਰੇ ਖੀਰੀਆਂ ਚਾਰੇ ਖੀਰੀਆਂ ਅੱਛਾ ਇਹ ਕੱਟ ਬਲਾਇਆ ਗਿਆ ਛੋਟੀ ਇਹਦਾ ਰੇਟ ਕੀ ਰੱਖਿਆ ਰੇਟ ਇਹਦਾ ਕਿਹੜੀ ਦਾ ਜੀ ਇਹ ਜਿਹੜੀ ਲਾਸਟ 4-5 ਵਾਲੀ ਦਾ ਹਾਂ ਇਹਦਾ 34000 ਹੈ ਜੀ 34000 ਦੋਰੀਆਂ ਨੂੰ ਇਹ ਵੀ ਜੈਡ ਬਲੈਕ ਹੀ ਹੈ ਉਹ ਤਿੰਨ ਨਾਗ ਜੈਡ ਬਲੈਕ ਕੋਈ ਵਾਲ ਨਹੀਂ ਚਿੱਟਾ ਇੱਕ ਝੋਟੀ ਦੀ ਪੂਛ ਥੋੜੀ ਵਾਈਟ ਹੈ ਇਹ ਵੀ ਸਿੰਘ ਕੁੰਡੇ ਕਰ ਜੂਗੀ 22 ਮਹੀਨੇ ਉਮਰ ਹੈ ਮੋੜੇ ਨੇੜੇ ਹੀ ਹੈ ਪਰ ਹਜੇ ਥੋੜੀ ਜਿਹੀ ਵਿਰਲ ਦਿਸਦੀ ਹੈ ਇਹਦਾ ਰੇਟ 34000 ਹੈ ਚੰਗਾ ਕੱਦ ਹੈ ਚੰਗੀ ਵੇਲ ਕੱਦ ਜਿਹੜਾ ਇਹਦਾ ਵਜਨ ਵੀ ਸੋਹਣਾ ਦਿਸਦਾ ਇਹ ਗੱਭਣ ਹੋਣ ਵਾਲੀਆਂ ਹੈ ਦੋਸਤੋ ਇਸੇ ਸੀਜ਼ਨ ਦੇ ਵਿੱਚ ਥੋੜ੍ਹੀ ਬਹੁਤੀ ਸੇਵਾ ਦੇ ਨਾਲ ਉਹ 34000 ਇਹਦਾ ਰੇਟ ਟਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ ਜਿੱਦਾਂ ਦੀਆਂ ਇੱਕੋ ਥਾਂ ਤੋਂ ਖੜੀਆਂ ਇੱਥੋਂ ਝੋਟੀਆਂ ਮਿਲ ਜਾਂਦੀਆਂ ਕਿਸੇ ਵੀ ਥਾਂ ਤੋਂ ਇਸ ਤਰ੍ਹਾਂ ਦੇ ਸਾਫ਼ ਸੁਥਰੇ ਤੁਹਾਨੂੰ ਪਸ਼ੂ ਨਹੀਂ ਮਿਲਣੇ ਜਿਹੜਾ ਵੀਰ ਕੋਈ ਝੋਟੀ ਖਰੀਦਣੀ ਚਾਹੁੰਦਾ ਰੇਟ ਅਤੇ ਡਿਟੇਲ ਤੁਹਾਨੂੰ ਦੱਸਦੀ ਹੈ ਚੰਗੇ ਸੀਮੰਡੀਆਂ ਹੀ ਹੋਣਗੀਆਂ ਦੋਸਤੋ ਇਹ ਪਰ ਸੀਮੰਡ ਦਾ ਇਸ ਲਈ ਨਹੀਂ ਪੁੱਛਿਆ ਜਾਂਦਾ ਕਿਉਂਕਿ ਪ੍ਰੋਪਰ ਇਨਫੋਰਮੇਸ਼ਨ ਨਹੀਂ ਹੁੰਦੀ ਉਹਦੇ ਕਰਕੇ ਸੀਮਨ ਦਾ ਨਾਂ ਜਿਹੜਾ ਉਹ ਨਹੀਂ ਲਈਦਾ ਚਾਰੇ ਥਾਣੇ ਦੇ ਵੀ ਨਿਖੜਵੇ ਆ ਦੱਸਦੇ ਬਥੇਰਾ ਕੁਛ ਹੈਗੇ ਆ ਜੀ ਅੱਛਾ ਪਰ ਆਪਾਂ ਨੇ ਕਿਸੇ ਨੂੰ ਦੱਸਣਾ ਹੈਗਾ ਠੀਕ ਅਗਲਾ ਸੱਚ ਨਹੀਂ ਮੰਨਦਾ ਹੈਗਾ ਸਹੀ ਹੈ ਦੋਸਤੋ ਦੱਸਦੇ ਬਾਈ ਕਹਿੰਦਾ ਵੀ ਬਥੇਰਾ ਕੁਛ ਆ ਕਿਹੜੇ ਸੀਮਨ ਦੀ ਹੈ ਪਰ ਕਿਉਂਕਿ ਝੂਠ ਜ਼ਿਆਦਾ ਚੱਲਦਾ ਤਾਂ ਉਹਦੇ ਕਰਕੇ ਕਈ ਵਾਰ ਇਹ ਲੱਗਦਾ ਵੀ ਕਿਸੇ ਨੇ ਯਕੀਨ ਨਹੀਂ ਮੰਨਣਾ ਸੋ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਆ ਕਰੋ ਪਸ਼ੂ ਸਾਫ਼ ਸੁਥਰੇ ਸੋਹਣੇ ਹੁੰਦੇ ਆ ਇਨਫੋਰਮੇਸ਼ਨ ਤੁਹਾਨੂੰ ਬੇਸਿਕ ਦਿੱਤੀ ਜਾਂਦੀ ਹੈ ਹਾਲਾਂਕਿ ਮੇਨ ਗੱਲ ਜਿਹੜੀ ਇਹ ਆ ਵੀ ਇਹ ਚਾਰ ਝੋਟੀਆਂ ਤੁਹਾਨੂੰ ਦਿਖਾਈਆਂ ਚਾਰੇ ਹੀ ਖੀਰੀਆਂ ਤੁਸੀਂ ਦੱਸ ਦਿਓ ਧੰਨਵਾਦ ਵੀਡੀਓ ਦੇਖਣ ਲਈ